ਮਮਾ ਤੁਹਾਡੇ ਕਰਜ਼ਾ ਨੂੰ ਮੈਂ ਇੱਕ ਦਿਨ ਦੇ ਵਿੱਚ ਬਿਆਨ ਨਹੀਂ ਕਰ ਸਕਦੀ ਮੈਨੂੰ ਆਪਣਾ ਬਚਪਨ ਤਾਂ ਯਾਦ ਨਹੀਂ ਪਰ ਆਪਣੀ ਬੇਟੀ ਦਾ ਬਚਪਨ ਦੇਖ ਕੇ ਇੰਨਾ ਅੰਦਾਜ਼ਾ ਲੱਗ ਗਿਆ ਹੈ ਕਿ ਤੁਸੀਂ ਮੈਨੂੰ ਕਿੰਨਾ ਪਿਆਰ ਕੀਤਾ ਹੋਵੇਗਾ ਮਮਾ ਤੁਸੀਂ ਮੈਨੂੰ ਜ਼ਿੰਦਗੀ ਜਿਉਣਾ ਦੁਜੀ ਵਾਰ ਸਿਖਾਇਆ ਜ਼ਿੰਦਗੀ ਜਦੋਂ ਮੈਨੂੰ ਭੁੱਲ ਗਈ ਸੀ ਮੈਂ ਹਨੇਰਿਆਂ ਦੇ ਵਿੱਚ ਰੋਲ ਗਈ ਸੀ ਤੁਸੀਂ ਮੈਨੂੰ ਉਸ ਤੋਂ ਬਾਹਰ ਕੱਢ ਕੇ ਲਿਆਇਆ ਤੁਸੀਂ ਮੈਨੂੰ ਸਿਖਾਇਆ ਕਿ ਡਿਪਰੈਸ਼ਨ ਦਾ ਮਤਲਬ ਜ਼ਿੰਦਗੀ ਖਤਮ ਹੋਣਾ ਨਹੀਂ ਡਿਪਰੈਸ਼ਨ ਦਾ ਮਤਲਬ ਹੈ ਹੋਰ ਵੀ ਸਟਰੋਂਗ ਬਣ ਕੇ ਜ਼ਿੰਦਗੀ ਨੂੰ ਹੋਰ ਵੀ ਖੁਸ਼ਹਾਲ ਬਣਾਣਾ ਮੈਨੂੰ ਬੈਸਟ ਬਣਾਉਣ ਲਈ ਮੇਰੀ ਮੰਮਾ ਬੈਸਟ ਬਣੀ ਤੇ ਮੈਂ ਆਪਣੀ ਬੈਸਟ ਮੰਮਾ ਨੂੰ ਥੈਂਕ ਯੂ ਨਹੀਂ ਕਹਿਣਾ ਕਿਉਂਕਿ ਮੈਂ ਤੁਹਾਡੇ एहसानਾਂ ਨੂੰ ਧੁੰਦਲਾ ਨਹੀਂ ਕਰਨਾ ਚਾਹੁੰਦੀ ਥੈਂਕ ਯੂ ਇਜ਼ ਨਥਿੰਗ ਮਮਾ ਤੁਸੀਂ ਇੰਨੀ ਅੱਛੀ ਫੈਮਲੀ ਦਿੱਤੀ ਜੋ ਮੈਨੂੰ ਰਾਜੇ ਰਾਣੀਆਂ ਤੋਂ ਵੀ ਵੱਧ ਕੇ ਲਾਡ ਲਾਉਂਦੀ ਹੈ ਇੰਨੀ ਅੱਛੀ ਪਾਬੋ ਜੋ ਮੇਰੇ ਲਈ ਮਮਾ ਤੋਂ ਵੀ ਵੱਧ ਕੇ ਹੈ ਤੇ ਇੱਕ ਏ ਮਾਂ ਜਿਹਨੇ ਮੈਨੂੰ ਜ਼ਿੰਦਗੀ ਸੱਚਾਈ ਤੋਂ ਰੂਬਰੂ ਕਰਾਇਆ ਤੇ ਨਿਆਣੀ ਤੋਂ ਸਿਆਣੀ ਬਣਾਇਆ ਥੈਂਕ ਯੂ ਹੈਪੀ ਮਦਰਸਡੇ